आए अमरीका वाले का नंबर मिलाइए अच्छा लग जाएगी अमरीका का वीजा लग गया तो हेलो जी अस्सलाम वालेकुम वालेकुम सलाम हाँ जी की हाल ने तुहाडे शुक्र है अल्लाह दा मैं सर जी तुहाडा ऐड पढ़िया सीगा अखबार दे उत्तों तुसीं जिहड़ा ना तुहानू एक बंदे दी जरूरत है जिहदा कि रिश्ता करा के तुसीं बाहर भेजना चाहुंदे हो अमरीका तुहानू बिजनेस वास्ते चाहिए बंदा हाँ जी बिल्कुल जी हाँ जी तो मैं इस वास्ते तैयार हाँ सर जी तो मैनू कित्थे मुलाकात तुहाडे नाल करनी चाहिए मुलाकात तो फिलहाल फोन पर ही कर सकते हो तुसीं अपनी सीवी जिहड़ा है ना मैं एड्रेस सेंड करूँगा तेन व्हाट्सएप से अच्छा तुसी उस ते सीवी जमा करा के आओगे हाँ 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 सारिया शरायत के बारे तुसी सुन लिया जी हाँ जी मैं तुहाडे शरायत के बारे सुन लिया सीगा हाँ शरायत के बारे तो पता ही होना तुहानू कि बंदा जिहड़ा ना गैर शादी शुदा होना चाहिए बिल्कुल जी बिल्कुल आपां इन्हें जो दस्या ना मेरी शादी हुई तो इन्होंने मैं लैके आया हाँ जी मैं जी बिल्कुल गैर शादी शुदा अच्छा ठीक हो गया हाँ जी तो एज का भी कन्फर्म कर लिता जाए हाँ जी एज तुहाडी एज जड़ा ना 22 तो लैके तो 26 साल तो विच होनी चाहिए तकरीबन इतने ही आ 25-26 साल इतने की तकरीबन एज अपनी ठीक हो गया हाँ जी कुछ और पूछना हो जड़ा ना तुसी अच्छा तुहानू इसे वट्सअप नंबर जिहड़ा मोबाइल तुसीं नंबर मैनूं दिता हुआ अखबार के ऐड च नंबर दिता हुआ सी ते वट्सअप तुहाडा बनिया हुआ इहते सेंड कर दिए डाटा बिल्कुल जी बनिया हुआ डाटा तुसीं इस ते सेंड नहीं करना मैं तुहानूं जिहड़ा ना एड्रैस सेंड करांगा तुसीं उत्थे मेरे ऑफिस जा के सीवी सेंड करो जिहड़ा ना ठीक हो गया सर ओके सर अल्लाह हाफिज़ हाय अमरीका दा वीज़ा लग्गिया ही लग्गिया आपा बने किंग अच्छा सही हैगी घर वाले हैगा कोई घर घर हैगा कोई आओ है भाई लंघिया चाह पिलाओ चाह तुहाडे घर की चाह पीनी अज आओ जी आओ चाह बनाओ तुहाडे घर की चाह पीनी आ आज तो मुंडे दी रोटी चेंज है ना खैर करे मेनू बहुत जल्दी मेरे को इतना टाइम कोई नहीं छेती करो अच्छा जी अच्छा तैयार आ आओ जी तैयार है ताडे वास्ते क्यों नहीं तैयार है गरीबा दे घरों कोट चाह दा पीसी चली है अच्छा अच्छा जी आओ छेती चाह ही पहली आओ ओए इतनी देर बाद ही चाह किथे आ बस सोने जी हौसला ओ मैं क्या तेरा गरीबा को बालो चक्कर चुकर लाई चली है आहो करो चाह दी प्याली पीती चली है आहो ले के आने जी चार ही के भेजिया मुंडे नु एक टिशू का डब्बा ले आयो तानू पता होने जी ले होने तानू पता होना आपा जहाजा दे आया करना जहाजा दे हां जी मोटर साइकिल अपनी आपा जहाजा दे सफर करया करने हुन तोडे तो मोटरसाइकिल दा सफर नहीं करने नहीं गरीब लोग ना हुन दे अच्छा जी अच्छा बस छेती ले गया चार नाल डब्बा टिशू दा मंगा लियो वा हुने हुंदा पे मुंडा बस छेती आओ छेती ओले आदी चल भी आदी आ आहो जी आ गई ਬੜੀ ਦੇਰ ਲਾਤੀ ਚਾਹਦੀ ਤੁਸੀਂ ਉਹ ਬਸ ਕੀ ਦੱਸੀਏ ਜੀ ਬਣਾਉਂਦੇ ਆ ਥੋੜਾ ਜਿਹਾ ਟਾਈਮ ਤੇ ਲੱਗਦਾ ਹੀ ਆ ਆਹੋ ਤੁਹਾਨੂੰ ਪਤਾ ਹੈਗਾ ਆਪਾਂ ਜਿਹੜਾ ਨਾ ਬਾਹਰਲੇ ਮੁਲਕ ਜਾਣੇ ਆ ਜਹਾਜ਼ਾਂ ਤੇ ਤੁਹਾਡੇ ਕੋਲ ਆਇਆ ਕਰਨਾ ਮੋਟਰਸਾਈਕਲ ਸ਼ੁਗਰ ਵਾਲਾ ਦੇ ਸੀਗਾ ਆਇਆ ਕਰਨਾ ਆਹੋ ਇਹ ਤਾਂ ਪਤਾ ਹੈ ਜਦੋਂ ਚਾਹ ਪੀਓ ਐ ਜੀ ਕੋਪ ਚੱਕ ਕੇ ਬਣਾ ਲਿਓ ਆਹ ਜੀ ਵੇਖੀ ਖਿਆਲ ਕਰੀ ਤੱਤੀ ਨਾ ਆਵੇ ਐਨੀ ਫਿੱਕੀ ਚਾਹ ਤੁਹਾਨੂੰ ਪਕਾਉਣ ਦਾ ਪਤਾ ਲੱਗਦਾ ਚਾਹ ਕਿਦਾਂ ਤੁਹਾਨੂੰ ਪਤਾ ਅਮਰੀਕਾ ਦਾ ਬੰਦਾ ਆਇਆ ਬੈਠਾ ਤੁਸੀਂ ਚਾਹ ਇੱਧਰ ਲਾਉਣੀ ਇਹਨੂੰ ਲੈ ਕੁੱਤੇ ਕੁੱਤੇ ਦੀ ਸੁਣਨੀ ਪੈ ਗਈ ਆ ਮਾਫੀ ਦੇ ਦਿਓ ਜੀ ਤੁਹਾਨੂੰ ਦੂਸਰੀ ਚਾਹ ਲਿਆ ਦਿੰਦੇ ਆ ਕੋਈ ਨਹੀਂ ਗਰੀਬਾਂ ਦੀ ਚਾਹ ਗੁਜ਼ਾਰਾ ਕਰ ਲੈਂਦੇ ਆ ਰੀਪ ਤੋਂ ਜੋ ਹੋਏ ਤੁਸੀਂ ਆਹੋ ਬਵੇ ਤੇ ਹੈ ਤੁਹਾਡੇ ਅੰਦਰ ਤੇ ਨਹੀਂ ਹੋ ਸਕਦੇ ਨਾ ਉਹ ਕੀ ਗੱਲ ਆ 2 ਲੱਖ ਰੁਪਏ ਦਾ ਕਹਿ ਰਹੇ ਸੀ ਮੇਰੇ 2 ਲੱਖ ਰੁਪਏ ਮੋੜ ਕੇ ਲਿਆ ਉਹ ਤੇ ਪਾਉ ਲੋੜ ਪਈ ਸੀ ਤੁਹਾਨੂੰ ਅਸੀਂ ਤਾਂ ਕਹਿ ਰਹੇ ਸੀ ਓਏ 2-2 ਲੱਖ ਰੁਪਇਆ 2.5-2.5 ਲੱਖ ਰੁਪਇਆ ਤੁਹਾਡੀ ਔਕਾਤ ਹੀ ਕੀ ਆ ਇਹ ਤੇ ਤੁਹਾਨੂੰ ਮੈਂ ਇੱਦੀ ਦੇ ਜਾ ਕਰਨੀ ਇੱਥੇ ਤੁਸੀਂ 2 ਲੱਖ ਰੁਪਏ ਦੀਆਂ ਗੱਲਾਂ ਕਰਦੇ ਪਏ ਆ ਇਹ ਜਿਹੜੀ ਤੇ ਮੈਂ ਤੁਹਾਨੂੰ ਇੱਦੀ ਦੇ ਜਾ ਕਰਨੀ ਆ ਨਾ ਨਾ ਉਹ ਤੇ ਤੂੰ ਬੰਦਾ ਵਧੀਆ ਵਾ ਐਨੀ ਭੈੜੀ ਚਾਹ ਮੈਂ ਇੰਨੀ ਭੈੜੀ ਚਾਹ ਕੱਲ ਨਹੀਂ ਪੀਤੀ ਜਿੰਨੀ ਚਾਹ ਤੁਸੀਂ ਭੈੜੀ ਮੈਨੂੰ ਅੱਜ ਪੜਾਈ ਜਾਂਦੇ ਆ ਦੂਜੀ ਵਾਰੀ ਕਹਿੰਦੇ ਪਹਿਲੀ ਵਾਰੀ ਪਤਾ ਨਹੀਂ ਸੀ ਚੱਲਿਆ ਭੈੜੀ ਆ ਫੇਰ ਪੀ ਜਾਂਦਾ ਮੈਂ ਮਸ ਪਹਿਲੀ ਵਾਰੀ ਪਤਾ ਨਹੀਂ ਸੀ ਚੱਲਿਆ ਭੈੜੀ ਚਾਹ ਵਾ ਓ ਯਾਰ ਮੈਂ ਤਾਂ ਮਜ਼ਾਕ ਨਹੀਂ ਤੁਸੀਂ ਸੀਰੀਅਸ ਹੀ ਲੱਗੇ ਸੀਰੀਅਸ ਥੋੜਾ ਜਿਹਾ ਸੀਰੀਅਸ ਮੈਂ ਬਹੁਤ ਜ਼ਿਆਦਾ ਸੀਰੀਅਸ ਨਹੀਂ ਗਾ ਹੁੰਦਾ ਤੈਨੂੰ ਪਹਿਲੀ ਵਾਰੀ ਪਤਾ ਨਹੀਂ ਚੱਲਿਆ ਭੈੜੀ ਚਾਹ ਵਾ ਤੂੰ ਨਾ ਪੀ ਤੈਨੂੰ ਮੈਂ
ਇਹਨਾਂ ਦੇ ਘਰਾਂ ਨੂੰ ਮੁੜ ਕੇ ਆਉਣਾ ਹੀ ਨਹੀਂ। ਐਡਾ ਕੋ ਮੈਨੂੰ ਠਹਿਰਦਾ ਨਹੀਂ ਆ, ਤੈਨੂੰ ਮੈਂ ਦੱਸਾਂ ਹੈ ਤੂੰ ਮੁੜ ਕੇ ਆਏ ਜਾਂ ਐਨਕਾਂ ਲਾ ਕੇ ਸਾਡੇ ਘਰ। ਤੂੰ ਮੇਰਾ ਕੰਗਾ ਖਰਾਬ ਕਰਦਾ, ਤੇਰਾ ਮੈਂ ਕੰਗਾ ਕਿ ਤੇਰਾ ਮੈਂ ਦਿਮਾਗ ਖਰਾਬ ਕਰਨਾ ਹੈ। ਤੂੰ ਮੈਨੂੰ ਮਾਰ ਨਾ, ਮੈਂ ਤੇਰਾ ਅਮਰੀਕਾ ਦਾ ਆਪਣੇ ਨਾਲ ਹੀ ਵੀਜ਼ਾ ਲਵਾ ਦੂੰਗਾ। ਅੱਛਾ ਆਹੋ ਐਗੜੀ ਕਰਦਾ, ਆ ਮਰਜ਼ੀ ਐਨਕਾਂ ਲਾ ਲਓ, ਆ ਬੜਾ ਲੱਗ ਗਿਆ ਹੁਣ ਤੇ ਕਰਨੇ ਹੀ ਪੈਣੇ ਆ। ਤੇਰਾ ਅਮਰੀਕਾ ਦਾ ਵੀਜ਼ਾ ਲਵਾ ਦਿਆਂਗਾ, ਮਰਜ਼ੀ ਐਨਕਾਂ ਲਾ ਲੈ ਤੇਰੀਆਂ ਲੱਗੇ ਭਾਵੇਂ ਮੇਰਾ ਵੀ ਨਾ ਤੇਰਾ ਕਿ ਲੱਗੂ, ਤੇਰਾ ਮੈਂ ਅਮਰੀਕਾ ਦਾ ਵੀਜ਼ਾ ਲਵਾ ਦਿਆਂਗਾ। हेलो हेलो, हां जी ਤੁਸੀਂ ਫੋਨ ਕੀਤਾ, ਖੈਰ ਮੈਂ ਯਾਦ ਕੀਤਾ ਮੈਨੂੰ ਤੁਸੀਂ ਆ ਸੀਵੀ ਜਮ੍ਹਾਂ ਕਰਾਈ ਸੀ ਨਾ। ਆਹੋ ਮੈਂ ਸੀਵੀ ਜਮ੍ਹਾਂ ਕਰਾਈ ਸੀ। ਇਹ ਨਾਦਰਾ ਵੱਲੋਂ ਤੁਹਾਡੀ ਡਿਟੇਲ ਸ਼ੋ ਨਹੀਂ ਹੋ ਰਹੀ ਅਤੇ ਤੁਹਾਡਾ ਵੀਜ਼ਾ ਨਹੀਂ ਲੱਗ ਰਿਹਾ। ਆਪਣੀ ਸਹੀ ਡਿਟੇਲ ਜਿਹੜਾ ਨਾ ਉੱਥੇ ਸਹੀ ਸੀਵੀ ਜਮ੍ਹਾਂ ਕਰਵਾਓ। ਉਹ ਡਿਟੇਲ ਮੈਂ ਸਹੀ ਦਿੱਤੀ, ਤੁਸੀਂ ਕਿਹੜੀਆਂ ਗੱਲਾਂ ਕਰਦੇ ਪਏ ਹੋ। ਤੁਹਾਡੀ ਨਾਦਰਾ ਵੱਲੋਂ ਤੁਹਾਡੀ ਜਿਹੜਾ ਨਾ ਸ਼ਨਾਖਤ ਨਹੀਂ ਹੋ ਰਹੀ, ਤੁਸੀਂ ਆਪਣੀ ਜਿਹੜਾ ਨਾ ਬਰਾਏ ਮਿਹਰਬਾਨੀ ਕਰਕੇ ਸਹੀ ਸੀਵੀ ਜਮ੍ਹਾਂ ਕਰਵਾਓ। ਮਤਲਬ ਮੇਰਾ ਵੀਜ਼ਾ ਕੈਂਸਲ? ਫਿਲਹਾਲ ਲੱਗਿਆ ਹੀ ਕੋਈ ਨਹੀਂ, ਕੈਂਸਲ ਕੀ ਹੋਣਾ, ਨਹੀਂ ਲੱਗ ਰਿਹਾ। ਹਾਂਜੀ ਚਲੋ ਚਲੋ ਠੀਕ ਆ ਠੀਕ ਆ। ਹਾਂਜੀ ਮੈਂ ਕਰਦਾ ਕੁਛ, ਮੈਂ ਕਰਦਾ ਤੁਹਾਨੂੰ ਸੀਵੀ ਭੇਜਦਾ, ਮੈਂ ਕਰਦਾ ਕੁਛ। ਠੀਕ ਹੋ ਗਿਆ ਠੀਕ ਆ। ਕਿੱਦਾਂ ਕਹਿੰਦਾ ਵੀਜ਼ਾ ਲੱਗ ਗਿਆ ਤੇਰਾ? ਆਹੋ ਲੱਗ ਗਿਆ, ਮੈਂ ਤਾਂ ਸੁਣਿਆ ਹੈ ਨਹੀਂ ਲੱਗਿਆ। ਤੂੰ ਕਿੱਥੋਂ ਸੁਣ ਲਿਆ? ਥੋੜੀ ਜਲਦੀ ਆ, ਮੈਂ ਚੱਲਦਾ ਵੀਜ਼ਾ ਤੇਰਾ ਲੱਗਿਆ ਵੀ ਤੇ ਤੂੰ ਐਡੀਆਂ ਆਕੜਾਂ ਸਾਨੂੰ ਕਰ ਕਰ ਦਿਖਾਈਆਂ ਹੈ। ਤੂੰ ਇੱਥੇ ਆ ਇੱਥੇ ਆ, ਤੈਨੂੰ ਸਾਡੀ ਚਾਹ ਫਿੱਕੀ ਲੱਗਦੀ ਹੈ, ਤੈਨੂੰ ਸਾਡੀ ਚਾਹ ਫਿੱਕੀ ਲੱਗਦੀ। ਬੰਦੇ ਬਣੋ, ਮੈਂ ਜਦੋਂ ਵੱਡਾ ਬੰਦਾ ਬਣ ਕੇ ਮੈਂ ਤੁਹਾਨੂੰ ਦੋ ਦੋ ਢਾਈ ਢਾਈ ਲੱਖ ਰੁਪਏ ਦੀ ਦੇ ਜਾ ਕਰਨੀ, ਤੁਸੀਂ ਮੈਨੂੰ ਮਾਰਨ ਦੇ ਆ। ਤੂੰ ਤੇਰਾ ਹਾਲ ਤੇ ਮੰਗਣ ਵਾਲਾ ਤੂੰ ਇੱਦੀ ਦੇਣੀ ਸਾਨੂੰ? ਤੁਸੀਂ ਮੇਰੇ 2 ਲੱਖ ਰੁਪਇਆ ਹੈ, ਤੁਸੀਂ ਮੇਰੀ ਅੱਜ ਬੇਕਦਰੀ ਕਰ ਰਹੇ ਆ। ਮੈਂ ਤਾਂ 2 ਲੱਖ ਦੀ ਲਾਂ ਤੇ 2 ਜਿਹੜੇ ਬਾਅਦ ਚ ਦੇਣੇ ਉਹਨਾਂ ਦੀ ਵੀ ਨਾਲ ਹੈ। ਕੱਲ ਤੁਸੀਂ ਮੈਨੂੰ ਕਹਿਣਾ ਮੈਂ ਤੁਹਾਡਾ ਵੀਜ਼ਾ ਹੀ ਨਹੀਂ ਲਵਾਉਣਾ, ਮੈਂ ਕੱਲਾ ਹੀ ਹਾਂ ਸਹੀ। ਹੁਣ ਤੈਨੂੰ ਮੈਂ ਦੱਸਾਂ, ਐਡਾ ਤੂੰ ਵੀਜ਼ਿਆਂ ਵਾਲਾ